असी ये बड़ा पीसफुली प्रोटेस्ट कर रहे हैं जी। इस प्रोटेस्ट के मुताबिक की है कि साड़ी जिहड़ियां बसेस हैगी हैं वह नैशनल हाईवे उपर जरूर खड़िया हैं, लेकिन असी वो वाइट पट्टी तो हटा के खड़िया करिया हुई हैं ताकि किसी भी कोई आवाजाई दे विच विघन ना पवे। बच्चों ने लिखा कि मेरी मम्मी का किराया माफ़ है तो साढ़े तो क्यों वसूलिया जा रहा, किस तरह देख लो इस अप्रोक्सीमेट जी? जिमें अपने पात्रा तो लैके इधर संगरूर तक ला लीए, जेडे इस रोड के स्कूल पेंदे ने सारिया जो बसा ने जी वो रोड के उपर ने। तुसीं देख रहे हो पंजाबी लोक चैनल ते मैं हाँ संजीव गोयल। अज जिहड़ा हैगा प्राइवेट स्कूलों के वलों अपनी ट्रांसपोर्ट जिहड़ी हैगी नैशनल हाईवे रोड के उपर रोक के पीसफुल जिहड़ा हैगा तरीके दे नाल इक प्रदर्शन किया जा रहा हैगा, सरकार तक गल पहुँचाई जा रही है। की प्रदर्शन हैगा, की प्रोटेस्ट हैगा, आपां गल्लबात करांगे प्राइवेट स्कूलों के जिहड़े एम डी हैगे ने साडे नाल ने। नीरज जी, किस तरह देखदे हो अज प्रोटेस्ट किया जा रहा हैगा, की मंग हैगी तुहाडी रोड के उपर बसां रोकियां ने? असी सिर्फ जिहड़े टैक्सीज हैगे जिहड़े साडे उपर इंपोज बहुत ज़्यादा इंपोज करे जा रहे हैं, डे बाय डे इनक्रीज़ हो जा रहे हैं, उहदे नाल बच्चों की फीसा भी वध रही हैं। असी ये बड़ा पीसफुली प्रोटेस्ट कर रहे हैं जी। इस प्रोटेस्ट के मुताबिक की है कि साड़ी जिहड़ियां बसेज हैगी हैं वह नैशनल हाईवे उपर जरूर खड़िया हैं, लेकिन असी वो वाइट पट्टी तो हटा के खड़िया करी हुई हैं ताकि किसी भी कोई आवाजाही दे विच विघन ना पवे ते किसी आम लोगों को, आम पब्लिक को, कोई जनरल पब्लिक कोई तकलीफ ना हो। जिहड़ा बड़ा पीसफुल प्रोटेस्ट है जी साडा, ये दिखावा असी सरकार नूं ये दिखाना चाहते हैं कि असी लोग बहुत ज़्यादा सफर रहे हैं, इस चीज़ नूं कंट्रोल करे जाए, टैक्सी जिहड़े हैगे साडे घटाए जाण। इहदे विच बच्चे ते बच्चे दे पेरेंट्स भी तुहाडा साथ दे रहे ने? हाँ डेफिनेटली बच्चे ते बच्चों ने पेरेंट्स भी साथ देंगे। कारण की है कि फंडामेंटली अंडर आर्टिकल 45 के तहत बच्चों नूं फ्री एंड कंपलसरी एजुकेशन मिलनी चाहिए है, जबकि प्राइवेट जिहड़े स्कूल्स हैगे उहनां दे विद्यार्थियों के उपर जो वह सरकारी बस कोई विजिट करते हैं या वो उसके थ्रू स्कूल जाते हैं तो उन्होंने किराया लगता है, जबकि जोड़े सरकारी स्कूल के बच्चे है उन्होंने उपर कोई किराया नहीं है, वो फ्री ऑफ फ्री जा रहे हैं। तो ये प्राइवेट तो बच्चे तो बच्चे हैं ना, वो प्राइवेट ना ही असं उन्होंने ये सोचना चाहिए प्राइवेट स्कूल के बच्चे हैं या सरकारी स्कूल के बच्चे हैं, सानू सिर्फ यही सोचना चाहिए कि वो साडे देश का भविख हैं। तो जे भविख हैं तो डेफिनेटली सानू उहदे बारे सोचना चाहिए, ये टैक्सीज घट करने चाहिए हैं तो उन्होंने फ्री आवाजाई करनी चाहिए है। तो बिल्कुल हाँ जी, किस तरह देखते हो सर बच्चों के लिए जोड़ा है संघर्ष लड़िया जा रहा है, क्योंकि ये बोझ तो बच्चों के उपर ही पैना होंगे, जो कोई टैक्स होंगे तो वो बच्चों की फीस के बीच ही लेना है, तो ये अज प्रोटेस्ट कर रहे हो, किस तरह का प्रोटेस्ट लैन वाला? देखो जी, असी पंजाब सरकार की नज़र के गल लिया चाहते हैं कि जेडे हुण तक साडी इह गल सुनी नहीं गई साडी जिहड़ियां सरकारां ने, क्योंकि जिहड़ा स्कूल रोड टैक्स है वह ऑलरेडी बहुत ज़्यादा है, जबकि जिहड़े साडे गवांढी सूबे ने उहनां दे विच इह जिहड़ा रोड टैक्स है कई थावां ते माफ़ है तो बहुत घट है, तो इहदा जिहड़ा जिहड़ा वाधा हो रहा ये स्कूल रोड टैक्स जिहड़ा लिया जा रहा इहदा जिहड़ा है असर वह केवल ये मैनेजमेंटां ते नहीं पैंदा, जबकि यह कहा जाता है कि जी ये स्कूल भरते हैं पर हौली हौली जिहड़ा ये असर है ये बच्चों ते ही पै रहा इनडायरैक्ट, क्योंकि उन असी जिहड़ियां मैनेजमेंट्स ने उन्होंने या बहुत सारे प्राइवेट ट्रांसपोर्टर ने उन्होंने जिहड़े किराए ने बच्चों तो वसूलने ने, तो वह बच्चों के इन्ने पहले ही ऑलरेडी इन्ने खर्चे ज़्यादा ने, महंगाई इन्नी वध रही है, वो ये खर्चा एक होर जुड़ जाता, तो असं चाहते हैं कि यह सहूलत है जी पंजाब सरकार तो असं मंग कर रहे हैं कि यह स्कू सहूलत है जी बच्चों दी जाए, तो यह डायरैक्टली असी नहीं मंग रहे, ये समझ लो भी ये जिहड़े हैगे ने पंजाब के जिहड़े लखां बच्चे ने जिहड़े प्राइवेट स्कूल च पढ़ रहे हैं असी उन्होंने लिए जिहड़ी माफ़ी है वह मंग रहे हैं। सो बिल्कुल संगतपाल जी, किस तरह देखते हो बच्चों के नाल हर वक्त तुसी अपना समा बतीत करते हैं, बच्चों की मंग हैगी कि जिहड़ा साडा ट्रो असी तो स्लोगन भी देखे है ने, कुछ स्लोगन लिखे हुए हैं बसों के उपर, बच्चों ने लिखा कि मेरी मम्मी का किराया माफ़ है तो साढ़े तो क्यों वसूलिया जा रहा, किस तरह देख दो इस? देखो जी, गल ये है भी सरकार की ड्यूटी है ये कि वह एजुकेशन फ्री करे घट्टो घट्ट, जी एजुकेशन फ्री कर दी है एक पासे तो वह कह रही है भी असी एजुकेशन फ्री कर रहे हैं, एक पासे वह साढ़े टैक्स इंपोज कर रही है, एक तरह के नहीं 100 तरह के टैक्स ने, बट रोड टैक्स है जोड़ा वह ज़्यादा है, गड्डी जे आप चलती देखिए तो रोड पर गड्डी मैक्सीमम 2 घंटे डेली चलती है, एवरेज 2 भी नहीं 1 घंटा ही लगा वो, क्योंकि 220 दिन गड्डिया चलदिया ने साड़िया रोड से, वो कंपैरेटिवली जो टैक्स में असी कैलकुलेट करिए कैलकुलेशन इन्ना ज़्यादा वाधा है कि वह वाधा इनडायरैक्टली बर्दाश्त नहीं है, बर्दाश्त तो नहीं है जी, असल च वो बच्चे ही भर रहे हैं, कोई भी स्कूल अपने इंडिविजुअल जेब चो नहीं भर रहा है, इस करके मंग है जिमें नाल गुआढ़ी देशों गुआढ़ी सूबे सॉरी उत्थे टैक्स नहीं है, जिमें हरियाणा कोई टैक्स नहीं है भी साडा भी टैक्स बंद किया जाए।
ਤਾਂ ਜੋ ਕਿ ਬੱਚਿਆਂ 'ਤੇ ਉਹ ਉਹਨਾਂ ਨੂੰ ਥੋੜ੍ਹੀ ਜਿਹੀ ਐਜੂਕੇਸ਼ਨ ਦੇ ਵਿੱਚ ਜਿਹੜੀ ਸਹੂਲਤ ਉਹ ਮਿਲ ਜਾਵੇ, ਉਹਨਾਂ ਦੇ ਕਿਰਾਏ ਘੱਟ ਜਾਵੇ। ਸੋ ਬਿਲਕੁਲ ਗੋਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਪਾਸੇ ਜਿਹੜੇ ਮਹਿਲਾਵਾਂ ਨੇਗੀਆਂ, ਪੰਜਾਬ ਸਰਕਾਰ ਨੇ ਉਹਨਾਂ ਮਹਿਲਾਵਾਂ ਦਾ ਜਿਹੜਾ ਬੱਸ ਕਿਰਾਇਆ ਹੈਗਾ ਪੰਜਾਬ ਦੇ ਵਿੱਚ ਉਹ ਬਿਲਕੁਲ ਫ੍ਰੀ ਕੀਤਾ ਹੋਇਆ ਹੈਗਾ, ਦੂਸਰੇ ਪਾਸੇ ਜਿਹੜੇ ਬੱਚੇ ਨੇਗੇ ਉਹਨਾਂ ਦੇ ਉੱਪਰ ਵੱਡਾ ਟੈਕਸ ਜਿਹੜਾ ਲਗਾ ਕੇ ਸਰਕਾਰ ਵਸੂਲ ਰਹੀ ਹੈਗੀ, ਇਸੇ ਕਾਰਨ ਜਿਹੜਾ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੈਗੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਗੱਲ ਇਹ ਵੀ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਅਸੀਂ ਫ੍ਰੀ ਐਜੂਕੇਸ਼ਨ ਦੇਣੀ ਹੈ, ਦੂਜੇ ਪਾਸੇ ਜੋ ਅਸੀਂ ਪ੍ਰਾਈਵੇਟ ਸਕੂਲ ਹਾਂ ਇੱਕ ਤਰ੍ਹਾਂ ਦੇ ਸਰਕਾਰ ਦੇ ਕਮਾਊ ਪੁੱਤ ਹਾਂ, ਸਾਡੇ ਤੋਂ ਟੈਕਸ ਉਹ ਕਿਸੇ ਫੀਸ ਦੇ ਰੂਪ 'ਚ ਕਦੇ ਕਿਸੇ ਹੋਰ ਰੂਪ 'ਚ ਬਹੁਤ ਟੈਕਸ ਲੈ ਰਹੇ ਨੇ ਸਾਡੇ ਤੋਂ। ਅਗਰ ਇਹ ਸਰਕਾਰ ਇੱਕ ਪਾਸੇ ਫ੍ਰੀ ਦੇ ਰਹੀ ਹੈ ਤਾਂ ਸਾਡੇ ਟੈਕਸ ਕਿਉਂ ਲੈ ਜਾ ਰਹੇ ਨੇ? ਅਸੀਂ ਤਾਂ ਸਰਕਾਰ ਤੋਂ ਇਹੀ ਚਾਹੁੰਦੇ ਵੀ ਜੇ ਸਰਕਾਰ ਮੰਨ ਲਓ ਲੇਡੀ ਨੂੰ ਫ੍ਰੀ ਕਰ ਰਹੀ ਹੈ ਕਿਰਾਇਆ, ਤਾਂ ਬੱਚਿਆਂ ਨੂੰ ਕਿਉਂ ਨਹੀਂ ਕਰ ਰਹੀ ਉਹ? ਬੱਚਿਆਂ ਨੂੰ ਕਿਉਂ ਵਸੂਲ ਰਹੇ ਨੇ ਕਿਰਾਇਆ? ਅਗਰ ਬੱਚਿਆਂ ਦੇ ਮਾਂ ਬਾਪ ਕਰ ਰਹੇ ਨੇ ਤਾਂ ਬੱਚਿਆਂ ਤੋਂ ਵੀ ਉਹਨਾਂ ਨੂੰ ਫ੍ਰੀ ਕਰਨੀ ਚਾਹੀਦੀ ਹੈ। ਸਾਡੀ ਤਾਂ ਇੱਕੋ ਸਰਕਾਰ ਤੋਂ ਡਿਮਾਂਡ ਹੈ ਵੀ ਸਾਡੇ ਜੋ ਬੱਚਿਆਂ ਦੇ ਟੈਕਸ ਪੈ ਰਹੇ ਭਾਜਨ ਪੈ ਰਹੇ ਹੈ ਵੀ ਇਹ ਚੀਜ਼ ਨੂੰ ਖਤਮ ਕੀਤਾ ਜਾਵੇ। ਸੋ ਬਿਲਕੁਲ ਤੁਸੀਂ, ਤੁਹਾਨੂੰ ਤਾਂ ਇਹਦੇ ਨਾਲ ਕੋਈ ਬੈਨੀਫਿਟ ਨਹੀਂ ਰਹਿਣ ਵਾਲਾ, ਸਿਰਫ ਬੱਚਿਆਂ ਨੂੰ ਜਾਂ ਬੱਚਿਆਂ ਦੇ ਪੇਰੈਂਟਸ ਨੂੰ ਇਹਦਾ ਬੈਨੀਫਿਟ ਮਿਲਣਾ ਹੈਗਾ, ਤੁਸੀਂ ਬੱਚਿਆਂ ਦੇ ਹੱਕ ਦੇ ਵਿੱਚ ਉਤਰੇ ਹੋਏ ਹੋ। ਹਾਂਜੀ ਹਾਂਜੀ ਬਿਲਕੁਲ, ਇਹ ਜੋ ਬੱਚਿਆਂ ਦੇ ਉੱਪਰ ਭਾਜਨ ਪੈ ਰਿਹਾ ਬੱਚਿਆਂ ਦਾ ਫੀਸਾਂ ਦਾ ਟੈਕਸ ਦਾ, ਅਸੀਂ ਇਹ ਚਾਹੁੰਦੇ ਵੀ ਬੱਚਿਆਂ ਦੇ ਉੱਪਰ ਵੀ ਭਾਜਨ ਨਾ ਪਵੇ, ਬੱਚੇ ਥੋੜ੍ਹੇ ਰਿਲੀਫ ਹੋ ਗਿਆ ਮਤਲਬ ਜੋ ਵੀ ਫੀਸਾਂ ਦਾ ਖਰਚਾ ਘੱਟ ਜਾਵੇ ਤਾਂ ਕਿ ਉਹ ਬੱਚੇ ਥੋੜ੍ਹਾ ਹੋਰ ਵਧੀਆ ਮਤਲਬ ਮਿਹਨਤ ਕਰ ਸਕਣ। ਬਲਵਿੰਦਰ ਜੀ, ਕਿੱਥੋਂ ਕਿੱਥੋਂ ਦੇ ਜਿਹੜੇ ਸਕੂਲਾਂ ਦੀਆਂ ਟਰਾਂਸਪੋਰਟ ਅੱਜ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਰੋਕੀਆਂ ਹੋਈਆਂ ਨੇਗੀਆਂ, ਔਰ ਕਿੰਨੇ ਕੁ ਜੇ ਆਪਾਂ ਗੱਲ ਕਰ ਲਈਏ ਕਿੰਨੀ ਕੁ ਤਾਦਾਦ ਦੇ ਵਿੱਚ ਬੱਸਾਂ ਜਿਹੜੀਆਂ ਅੱਜ ਰੋਡ ਦੇ ਉੱਪਰ ਖੜਾਈਆਂ ਤੁਸੀਂ? ਅਪਰੋਕਸੀਮੇਟ ਜੀ, ਜਿਵੇਂ ਆਪਣੇ ਪਾਤੜਾਂ ਤੋਂ ਲੈ ਕੇ ਇੱਧਰ ਸੰਗਰੂਰ ਤੱਕ ਲੈ ਲਈਏ ਜਿਹੜੇ ਇਸ ਰੋਡ 'ਤੇ ਸਕੂਲ ਪੈਂਦੇ ਨੇ, ਸਾਰੀਆਂ ਦੀਆਂ ਜੋ ਬੱਸਾਂ ਨੇ ਜੀ ਉਹ ਰੋਡ ਦੇ ਉੱਪਰ ਨੇ, ਇੱਥੋਂ ਲੈ ਕੇ ਤੁਸੀਂ ਗਾਂਵੀ ਕਵਰੇਜ ਕਰਕੇ ਲਿਆਓਗੇ ਇਹਦੇ ਤੱਕ ਸੰਗਰੂਰ ਤੱਕ, ਉੱਧਰ ਆਪਣਾ ਸੰਗਰੂਰ ਤੋਂ ਲੈ ਕੇ ਪਟਿਆਲੇ ਤੱਕ ਉਸ ਰੋਡ, ਵੈਸੇ ਤਾਂ ਸਾਰੀ ਪੰਜਾਬ ਦੇ ਵਿੱਚ ਨੇ, ਹੁਣ ਆਪਣੇ ਏਰੀਆ ਜਿਹੜਾ ਮੈਨੂੰ ਪਤਾ ਹੈ ਇਸ ਜ਼ਿਲ੍ਹੇ ਦੇ ਵਿੱਚ ਸਾਰੀਆਂ ਬੱਸਾਂ ਨੇ ਜੋ 100% ਨੇ ਜੋ ਰੋਡਾਂ 'ਤੇ ਪਹੁੰਚੀਆਂ ਹੋਈਆਂ ਨੇ, ਅਤੇ ਜੋ ਡਰਾਈਵਰ ਕੰਡਕਟਰ ਨੇ ਉਹ ਵੀ ਸਾਡਾ ਸਾਰੇ ਸਾਥ ਦੇ ਰਹੇ ਨੇ। ਇਹ ਅਸੀਂ ਸਾਰਾ ਕੁਝ ਬੱਚਿਆਂ ਦੇ ਲਈ ਕਰ ਰਹੇ ਹਾਂ ਜੀ, ਕਿਉਂਕਿ ਅਸੀਂ ਬੱਚਿਆਂ ਤੋਂ ਪੈਸਾ ਇਕੱਠਾ ਕਰਕੇ ਸਰਕਾਰ ਨੂੰ ਦੇ ਰਹੇ ਹਾਂ। ਸਰਕਾਰ ਦਾ ਪਰ ਇਹ ਫੰਡਾਮੈਂਟਲ ਰਾਈਟ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਆ, ਇਸ ਕਰਕੇ ਉਹ ਟੈਕਸ ਮਾਫ਼ ਕਰਨ ਤਾਂ ਕਿ ਬੱਚਿਆਂ 'ਤੇ ਇਹਨਾਂ ਦਾ ਬੋਝ ਘੱਟ ਸਕੇ ਅਤੇ ਪੇਰੈਂਟਸ ਨੂੰ ਜਿਹੜੀ ਰਾਹਤ ਮਹਿਸੂਸ ਕਰਨ ਜੀ। ਜੋ ਅੱਜ ਦਾ ਪ੍ਰੋਟੈਸਟ ਹੈ ਇਹ ਸਿਰਫ ਅੱਜ ਅੱਜ ਵਾਸੀ ਰਹਿਣ ਵਾਲਾ? ਇਹ ਸਿਰਫ ਸਰ ਅੱਜ ਵਾਸੀ ਰਹਿਣ ਵਾਲਾ, ਪਰ ਜਿਹਨਾਂ ਨੇ ਟੈਕਸ ਨਾ ਮਾਫ਼ ਕੀਤਾ ਤਾਂ ਅਸੀਂ ਅੱਗੇ ਹੋਰ ਪਲਾਨਿੰਗ ਕਰਕੇ ਤੁਹਾਨੂੰ ਦੱਸਦਾਂਗੇ। ਇਹਦੇ ਰਿਗਾਰਡਿੰਗ ਕੋਈ ਤੁਸੀਂ ਮੰਗ ਪੱਤਰ ਜਾਂ ਕੋਈ ਮੈਮੋਰੈਂਡਮ ਵਗੈਰਾ ਸਰਕਾਰ ਤੱਕ ਵੀ ਪਹੁੰਚਾ ਰਹੇ ਹੋ? ਹਾਂਜੀ ਹਾਂ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੀਐਮ ਚੰਨੀ ਨੂੰ ਈਮੇਲਸ ਪਾਈਆਂ ਨੇ ਸਕੂਲਾਂ ਵੱਲੋਂ ਜੀ, ਬਾਕੀ ਰਾਜਾ ਬੜਿੰਗ ਜੀ ਨੂੰ ਜੋ ਸਾਡੇ ਟਰਾਂਸਪੋਰਟ ਮੰਤਰੀ ਨੇ, ਜਿਹੜੇ ਕਿ ਆਪਾਂ ਸੁਣਿਆ ਵੀ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਅਤੇ ਐਕਟਿੰਗ ਦੇ ਵਿੱਚ ਨੇ, ਅਤੇ ਸਾਨੂੰ ਆਸ ਆ ਵੀ ਸਾਡੀ ਵੀ ਇਹ ਜ਼ਰੂਰ ਸੁਣਨਗੇ ਅਤੇ ਅਸੀਂ ਉਹਨਾਂ ਨੂੰ ਵੀ ਈਮੇਲਸ ਕੀਤੀਆਂ ਨੇ ਅਤੇ ਲੈਟਰ ਵੀ ਭੇਜੇ ਨੇ। ਜੇ ਆਪਾਂ ਗੱਲ ਕਰ ਲਈਏ ਮੁਸ਼ਕਲਾਂ ਦੀ ਤਾਂ ਸਕੂਲਾਂ ਵਾਲਿਆਂ ਨੂੰ ਜਿਹੜੇ ਹੈਗਾ ਟਰਾਂਸਪੋਰਟ ਨੂੰ ਲੈ ਕੇ ਕੀ ਕੀ ਮੁਸ਼ਕਲਾਂ ਆਉਂਦੀਆਂ ਨੇਗੀਆਂ? ਇੱਕ ਤੁਸੀਂ ਜਿਵੇਂ ਦੱਸਿਆ ਹੈਗਾ ਕਿ ਬੱਚਿਆਂ ਦੇ ਉੱਪਰ ਵਜ਼ਨ ਬਣਦਾ ਹੈਗਾ ਇਹ ਜਿਹੜਾ ਟੈਕਸ ਲਗਾਇਆ ਜਾਂਦਾ, ਹੋਰ ਇਸ ਤੋਂ ਇਲਾਵਾ ਵੀ ਕੋਈ ਮੁਸ਼ਕਲ ਖੜੀ ਹੁੰਦੀ ਹੈ? ਹਾਂਜੀ, ਕਾਫੀ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਜੀ, ਜਿਵੇਂ ਮੰਨ ਲਓ ਫਾਇਰ ਸੇਫਟੀ ਦਾ ਹੋ ਗਿਆ, ਬਿਲਡਿੰਗ ਸੇਫਟੀ ਦਾ, ਅਸੀਂ ਬੱਚਿਆਂ ਦੀ ਪੜ੍ਹਾਈ ਨੂੰ ਛੱਡ ਕੇ ਜਿਵੇਂ ਪਹਿਲਾਂ ਸਰਕਾਰੀ ਸਕੂਲਾਂ ਦਾ ਹੁੰਦਾ ਸੀ ਅਸੀਂ ਆ ਟੈਕਸਾਂ ਦੇ ਚੱਕਰਾਂ 'ਚ ਉਲਝੇ ਫਿਰੀ ਜਾਂਦੇ ਹਾਂ, ਜੇ ਸਰਕਾਰ ਸਾਨੂੰ ਇਹ ਟੈਕਸਾਂ ਤੋਂ ਰਾਹਤ ਦੇ ਤਾਂ ਸਾਡੀ ਜਿਹੜੀ ਸਾਰੀ ਕੰਸਨਟ੍ਰੇਸ਼ਨ ਆ ਉਹ ਬੱਚਿਆਂ ਵੱਲ ਹੋ ਜਾਵੇ ਅਤੇ ਅਸੀਂ ਬੱਚਿਆਂ ਨੂੰ ਪਹਿਲਾਂ ਵੀ ਵਧੀਆ ਸਿੱਖਿਆ ਤਾਂ ਦੇ ਰਹੇ ਹਾਂ, ਅਸੀਂ ਇਸ ਤੋਂ ਵਧੀਆ ਹੋਰ ਵੀ ਆਪਣੇ ਜਿਹੜਾ ਪੰਜਾਬ ਦੀ ਸਿੱਖਿਆ ਇਹਨੂੰ ਹੋਰ ਉੱਚਾ ਚੱਕ ਕੇ ਲਿਜਾਈਏ ਜੇ ਸਾਨੂੰ ਟੈਕਸਾਂ ਵੱਲੋਂ ਰਾਹਤ ਮਿਲੇ ਜੀ। ਸੋ ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦੂਸਰੀ ਤਰਫ ਜਿਹੜਾ ਹੈਗਾ ਟਰਾਂਸਪੋਰਟ ਦਿਖਾਈ ਜਾਵੇ ਕਿ ਦੂਰ ਦੂਰ ਤੱਕ ਤੁਹਾਨੂੰ ਜਿਹੜੀਆਂ ਤਸਵੀਰਾਂ ਦੇ ਵਿੱਚ ਜਿਹੜੀਆਂ ਬੱਸਾਂ ਨੇ ਉਹ ਨਜ਼ਰ ਆਉਣਗੀਆਂ। ਅੱਜ ਨੈਸ਼ਨਲ ਹਾਈਵੇ ਰੋਡ ਦੇ ਉੱਪਰ ਜਿਹੜੀਆਂ ਇਹ ਬੱਸਾਂ ਰੋਕ ਕੇ ਸਕੂਲ ਵਾਲੇ ਜਿਹੜੇ ਹੈਗੇ ਨੇ ਪ੍ਰਦਰਸ਼ਨ ਕਰ ਰਹੇ ਨੇ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਨੈਸ਼ਨਲ ਹਾਈਵੇ ਰੋਡ ਦੇ ਉੱਪਰ ਜਿਹੜੀ ਵਾਈਟ ਪੱਟੀ ਹੈਗੀ ਆ ਉਸ ਦੇ ਅੰਡਰ ਜਿਹੜੀਆਂ ਹੈਗੀਆਂ ਬੱਸਾਂ ਰੋਕੀਆਂ ਹੋਈਆਂ ਨੇਗੀਆਂ, ਕਿਉਂਕਿ ਇਹਨਾਂ ਦਾ ਕਹਿਣਾ ਕਿ ਅਸੀਂ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਕਰ ਰਹੇ ਹੈਗੇ ਆ, ਨਾ ਹੀ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਔਰ ਨਾ ਹੀ ਕੋਈ ਜਿਹੜਾ ਰੋਡ ਆ ਉਹ ਜਾਮ ਕੀਤਾ ਗਿਆ ਇਹਨਾਂ ਦੇ ਵੱਲੋਂ। ਇਹਨਾਂ ਦਾ ਕਹਿਣਾ ਕਿ ਅਸੀਂ ਬੱਚਿਆਂ ਦੀ ਇੱਕ ਲੈ ਕੇ ਚੱਲੇ ਹੈਗੇ ਕਿ ਬੱਚਿਆਂ ਨੂੰ ਜਿਹੜੀ ਰਾਹਤ ਮਿਲੇ, ਕਿਉਂਕਿ ਬੱਚਿਆਂ ਦੇ ਉੱਪਰ ਵਜ਼ਨ ਹੈ ਜਿਹੜਾ ਉਹ ਤਾਂ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਦੇ ਉੱਪਰ ਵਜ਼ਨ ਪੈਂਦਾ ਹੈਗਾ, ਕਿਉਂਕਿ ਬੱਚਾ ਜਿਹੜੇ ਹੈਗੇ ਨੇ ਫੀਸ ਭਰਦੇ ਨੇ ਜਦੋਂ ਪ੍ਰਾਈਵੇਟ ਸਕੂਲਾਂ ਨੂੰ ਤਾਂ ਬਹੁਤ ਮੋਟੀ ਅਮਾਊਂਟ ਜਿਹੜੀ ਬੱਚਿਆਂ ਨੂੰ ਦੇਣੀ ਪੈਂਦੀ ਆ, ਉੱਪਰ ਦੀ ਜਿਹੜੇ ਟਰਾਂਸਪੋਰਟ ਦੇ ਟੈਕਸ ਹੁੰਦੇ ਨੇਗੇ ਉਹ ਵੀ ਬੜੇ ਵੱਡੀ ਤਾਦਾਦ ਦੇ ਵਿੱਚ ਲਗਾਏ ਜਾਂਦੇ ਨੇ। ਔਰ ਸਕੂਲਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਰਾਹਤ ਦਿੱਤੀ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਮਹਿਲਾਵਾਂ ਦਾ ਪੰਜਾਬ ਦੇ ਵਿੱਚ ਬੱਸ ਕਿਰਾਇਆ ਜਿਹੜਾ ਉਹ ਬਿਲਕੁਲ ਮੁਫਤ ਕੀਤਾ ਹੋਇਆ ਹੈਗਾ, ਤਾਂ ਜਿਹੜੇ ਬੱਚੇ ਨੇ ਸਿੱਖਿਆ ਲੈਂਦੇ ਨੇ ਪੜ੍ਹਦੇ ਨੇ ਉਹਨਾਂ ਦਾ ਜਿਹੜਾ ਇਹ ਬੱਸ ਕਿਰਾਇਆ ਜਾਂ ਟਰਾਂਸ